मैं रोनी हाँ जिवें तुहाडे विच मैं ना बैठे सी हसदे ते खेडदे सी पूरा असीं प्यार करदे सी हुण आए घरे देखांगे भी आपां देख ला गीत किवें गाए उदण सच्ची गल है हाँ जे मैं बोली पाउंदी तूं दस दिंदा सी तूं पाउंदा सी तां मैं दस दिंदी सी तैनूं हुण देख ला ना किन्ना हुण जमा जी नहीं लगना भोरा भी परसों की किद्दां लगदा सी कल किद्दां लगदा शाम नूं अज सवेरे किवें सी अज हुण किवें लग गया हुण इस धरती नूं देखदे करे अपने आप ही रोण आउंदा बराग आउंदा है फिर तुसीं आई देख लो जे आपां नूं मोदी ने जे मोदी ने काले कानून लाए राजे आपां नूं है ना चाहे आपां इकट्ठे होए उदों पर हुण चलो फिर भी उहने वधिया करता अपना सारा कुछ आपां नूं मिल गया काले कानून भी रद्द हो गए पर जिहड़ा अपना डॉक्टर साहिबान आ ਇਹਦਾ ਦੇਖੋ ਆਪਾਂ ਇਹਦਾ ਦੇਣ ਨਹੀਂ ਦੇ ਸਕਦੇ ਇਹਦਾ ਆਪਾਂ ਧੰਨਵਾਦ ਇਹਦਾ ਬਹੁਤ ਜ਼ਿਆਦਾ ਕਰਦੇ ਹਾਂ ਮੈਂ ਸਾਰੇ ਚਾਰ ਸਵੇਰੇ ਮੈਂ ਆਪਣੇ ਜਿਹਦੇ ਨਾਲ ਆਈਆਂ ਉਹਦੇ ਵਿੱਚ ਮੈਂ ਕਵਿਤਾ ਵੀ ਪੜ੍ਹੀ ਆ ਬਈ ਆ ਅਮਰੀਕਾ ਤੋਂ ਵੀ ਡਾਕਟਰ ਸਾਹਿਬਾਨ ਆਇਆ ਮੈਂ ਗਾ ਕੇ ਕਵਿਤਾ ਵੀ ਪੜ੍ਹੀ ਤੇ ਬਾਕੀ ਮੈਂ ਇਹਨਾਂ ਨੂੰ ਸੁਣਾਇਆ ਵੀ ਇਹਦੀ ਡਾਕਟਰ ਦੀ ਆਪਣੀ ਦੀ ਸਾਰੀ ਟੀਮ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਦੇਖ ਲਾ ਕਿੰਨੀਆਂ ਸਟੇਜਾਂ ਤੇ ਸਹੀ ਗੱਲ ਵੀ ਇਹਨਾਂ ਦਾ ਦੇਖ ਲਾ ਲੀੜਾ ਕੱਪੜਾ ਭੂਰੇ ਦਵਾਈਆਂ ਬੂਟੀਆਂ हाँ बीमारियां जो बीमार बंदा सी उन्हें दवाइयां मिलदियां सी उन्हां दा इलाज फ्री हुंदा सी हम चलते गए काफले बनते गए वो उदाहरण जिहड़ी सच हुई है वो जमा बिल्कुल इत्थे हुई है ते इन्हां चों किसे नूं किसे चीज़ दा डक्का भी इन्हां नूं भोरा भी लालच नहीं भी सानूं आह चीज़ चाहीदी है ते वो टीम आ जिहड़ी किते भी फिट बैठ जू पर दलीलां होणीआं चाहीदियां सच्ची दृढ़ा होनी चाहिदी है सच्ची निष्ठा होनी चाहिदी है काम करन दी असीं उत्थे ही हाज़र होवांगे जिथे सानूं पंजाब बाज मारू हाँ जी मैं मिठू सिंह पिंड बछवाणे तो ਮੈਨੂੰ ਤਕਰੀਬਨ 24 ਜਨਵਰੀ ਤੋਂ ਮੈਂ ਡਾਕਟਰ ਸਵਾਈਮਾਨ ਸਿੰਘ ਦੀ ਟੀਮ ਨਾਲ ਜੁੜਿਆ ਹੋਇਆ ਹਾਂ ਪਹਿਲੀ ਵਾਰ ਜਦੋਂ ਮੈਨੂੰ ਪਤਾ ਲੱਗਿਆ ਮੈਂ ਉਧਰ ਜਿਹੜਾ ਮੋਰਚਾ ਅੱਗੇ ਧਰਨਾ ਸੀਗਾ ਉੱਥੇ ਸਾਡੀ ਸਾਰੀ ਟੀਮ ਬਛਵਾਣੇ ਤੋਂ ਮੈਂ 60 65 70 ਲੇਡੀਜ਼ ਨੂੰ ਲੈ ਕੇ ਉੱਥੇ ਧਰਨੇ ਵਿੱਚ ਪਹੁੰਚੇ ਸੀ ਜਦੋਂ ਡਾਕਟਰ ਸਵਾਈਮਾਨ ਦੇ ਇੱਕ ਮੈਂਬਰ ਨੇ ਆ ਕੇ ਉੱਥੇ ਅਨਾਉਂਸਮੈਂਟ ਕੀਤੀ भी सानू कोई वलंटियर सेवा वास्ते चाहिए जे कोई सेवा करनी चाहता होवे तां जल्दी तो जल्दी 5 बजे आके इत्थे क्लास लाउण भी जेड़े भी इस अंदोलन दे विच आ गए असी सारी टीम डॉक्टर सवाईमान सिंह जी का असी तह दिलों बहुत बहुत धन्नवाद करते हाँ बहुत बहुत शुक्रगुजार करते हैं जेड़े दुखां दे विच आके साडे किसानां लई एक मसीहा बने असी इन्हां नूं एक रब दा रूप ही समझदे हाँ मैं इत्थे पहली वारी ਦਸੰਬਰ ਦੇ ਵਿੱਚ ਆਈ ਸੀਗੀ ਮੋਰਚੇ 'ਤੇ ਪਰ ਇਸ ਟੀਮ ਦੇ ਨਾਲ ਮੈਂ ਜੁੜੀ ਮਾਰਚ ਦੇ ਵਿੱਚ ਪਹਿਲੀ ਵਾਰੀ ਅਤੇ ਜਦੋਂ ਮੈਂ ਪਹਿਲੀ ਵਾਰੀ ਆਈ ਸੀਗੀ ਤਾਂ ਉਦੋਂ ਬਾਅਦ ਵਿੱਚ ਵਾਪਸ ਜਾਣ ਦਾ ਬਿਲਕੁਲ ਮਨ ਹੀ ਨਹੀਂ ਕੀਤਾ ਅਤੇ ਦੁਬਾਰਾ ਇੱਥੇ ਦਾ ਪਿਆਰ ਸਾਨੂੰ ਖਿੱਚਦਾ ਰਿਹਾ ਵਾਰ ਖਿੱਚਦਾ ਰਿਹਾ ਅਤੇ ਅਸੀਂ ਇੱਥੇ ਦਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਡਿਫਰੈਂਟ ਸੀਗਾ ਅਤੇ ਹੁਣ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਪਰ ਵਾਪਸ ਜਾਣ ਲਈ ਬਹੁਤ ਜ਼ਿਆਦਾ ਅਸੀਂ ਇਮੋਸ਼ਨਲ ਵੀ ਹਾਂ ਕਿ ਅਸੀਂ ਸਾਰੇ ਇੱਕ ਦੂਜੇ ਤੋਂ ਵਿਛੜ ਰਹੇ ਹਾਂ ਦੁਬਾਰਾ ਮੈਂ ਇੱਥੇ 5 ਰਿਵਰਸ ਟੀਮ ਨੂੰ ਜੂਨ 'ਚ ਜੁਆਇਨ ਕੀਤਾ ਸੀ ਅਤੇ ਜਦੋਂ ਵੀ ਮੈਨੂੰ ਟਾਈਮ ਮਿਲਦਾ ਸੀ ਆਪਣੀ ਇੰਟਰਨਸ਼ਿਪ ਤੋਂ ਮੈਂ ਇੱਥੇ ਭੱਜੀ ਆ ਜਾਂਦੀ ਸੀ ਕਿਉਂਕਿ ਮੇਰੇ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਸੀ ਮਤਲਬ ਇੱਕ ਇੰਨੀ ਅਟੈਚਮੈਂਟ ਬਣ ਗਈ ਸੀ ਇਸ ਜਗ੍ਹਾ ਨਾਲ ਮੇਰੀ ਕਿ ਉਹਨੂੰ ਮਤਲਬ ਇੱਕ ਫੈਮਿਲੀ ਵਾਂਗੂ ਫੀਲਿੰਗ ਹੈ ਹਮੇਸ਼ਾ ਹੀ ਇੱਥੇ ਮੈਨੂੰ ਜੋ ਆਉਂਦੀ ਆ ਤੋ ਇਸੇ ਕਰਕੇ ਜਦੋਂ ਵੀ ਮੈਨੂੰ ਡਿਊਟੀ ਆਫ ਹੋਵੇ ਮੈਂ ਮਤਲਬ ਨੈਕਸਟ ਮੂਮੈਂਟ ਮੈਂ ਟ੍ਰੇਨ ਟਿਕਟ ਬੁੱਕ ਕਰਾ ਕੇ ਇੱਥੇ ਆ ਜਾਂਦੀ ਸੀ ਤਾਂ ਬਹੁਤ ਜ਼ਿਆਦਾ ਇਹ ਸਾਲ ਮੇਰੇ ਲਈ ਬਹੁਤ ਜ਼ਿਆਦਾ ਮਤਲਬ ਯਾਦ ਰਹੇਗਾ ਮੈਨੂੰ ਜ਼ਿੰਦਗੀ ਭਰ ਇਹ ਸਾਲ ਮੇਰੇ ਲਈ ਬਹੁਤ ਸਪੈਸ਼ਲ ਰਹੇਗਾ ਕਿਉਂਕਿ ਇੱਕ ਬਹੁਤ ਹੀ ਸੋਹਣਾ ਐਕਸਪੀਰੀਅੰਸ ਹੋਇਆ ਸੀ ਮੇਰਾ ਪਿੰਡ ਕੈਲੀਫੋਰਨੀਆ ਅਤੇ ਬਹੁਤ ਵਧੀਆ ਲੋਕ ਮਿਲੇ ਇੱਥੇ ਅਤੇ ਮੈਂ ਥੈਂਕ ਯੂ ਕਰਦੀ ਹਾਂ ਸਭ ਦਾ ਕਿ ਸਭ ਨੇ ਜਾਂ ਥੈਂਕ ਯੂ ਰੱਬ ਦਾ ਕਿ ਉਹਨਾਂ ਨੇ ਮੈਨੂੰ ਇੰਨਾ ਸਭ ਨਾਲ ਮਿਲਾਇਆ ਅਤੇ ਇੰਨਾ ਕੁਛ ਸਿਖਾਇਆ ਮੈਨੂੰ ਅਤੇ ਆਪਾਂ ਹੋਪ ਕਰਦੇ ਹਾਂ ਹੁਣ ਪਿੰਡ ਕੈਲੀਫੋਰਨੀਆ ਜਿੰਨੇ ਵੀ ਮੈਂਬਰਸ ਨੇ ਉਹ ਅੱਗੇ ਜਾ ਕੇ ਜਿੱਥੇ ਵੀ ਜਾਣਗੇ ਤਾਂ ਇੱਕ ਨਵੀਂ ਹੀ ਸੁਸਾਇਟੀ ਕ੍ਰੀਏਟ ਕਰਨਗੇ ਮੈਂ ਸੁਖਬੀਰ ਸਿੰਘ ਪਿੰਡ ਬਟਰੁੱਖਾਂ ਤੋਂ ਅਸੀਂ ਡਾਕਟਰ ਸਵਾਈਮਾਨ ਦੀ ਟੀਮ ਨਾਲ ਕਾਫੀ ਚਿਰ ਤੋਂ ਜੁੜੇ ਹੋਏ ਹਾਂ ਮੇਰੀ ਬੇਟੀ ਨੇ ਵੀ ਇੱਥੇ ਕਮਲਪ੍ਰੀਤ ਨੇ ਕਾਫੀ ਚਿਰ ਸੇਵਾ ਕੀਤੀ ਹੈ ਹੁਣ ਉਹ ਥੋੜ੍ਹਾ ਬਿਮਾਰ ਹੋਣ ਕਰਕੇ ਇਸ ਟਾਈਮ ਨਹੀਂ ਆ ਸਕੇ ਦਿਲ ਬਹੁਤ ਕਰਦਾ ਸੀ ਵੀ ਇੱਥੇ ਆਈਏ ਕਿਸਾਨਾਂ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਸੀ ਇਸੇ ਕਰਕੇ ਮੈਂ ਕੱਲ੍ਹ ਰਾਤ ਵਾਲੀ ਟ੍ਰੇਨ ਚੜ੍ਹ ਕੇ ਆ ਗਿਆ ਅਤੇ ਹੁਣ ਜਾਣ ਨੂੰ ਦਿਲ ਨਹੀਂ ਕਰਦਾ ਡਾਕਟਰ ਸਾਹਿਬ ਨਾਲ ਬਹੁਤ ਐਕਸਪੀਰੀਅੰਸ ਰਿਹਾ ਬਹੁਤ ਹੀ ਵਧੀਆ ਮਾਨਵਤਾ ਦੀ ਸੇਵਾ ਕੀਤੀ ਹੈ ਡਾਕਟਰ ਸਾਹਿਬ ਨੇ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਐਡੀ ਦੂਰੋਂ ਆ ਕੇ ਐਡਾ ਵੱਡਾ ਯੋਗਦਾਨ ਮੋਰਚੇ ਵਿੱਚ ਪਾਇਆ ਅਤੇ ਮੇਰਾ ਨਾਮ ਬਲਤੇਜ ਸਿੰਘ ਹੈ
ਅਸੀਂ ਸ਼ੁਰੂ ਤੋਂ ਹੀ ਡਾਕਟਰ ਸਵੈਮਾਨ ਸਿੰਘ ਜੀ ਦੇ ਨਾਲ ਜੁੜੇ ਹੋਏ ਹਾਂ। ਜਿੱਦਾਂ ਕਿ ਹਰ ਇੱਕ ਬੰਦੇ ਨੂੰ ਆਪਣੀਆਂ ਲੋੜਾਂ ਦਾ ਪਤਾ ਹੁੰਦਾ, ਆਪਣੀ ਆਪਣੀ ਪਰਸਨੈਲਿਟੀ ਦਾ ਪਤਾ ਹੁੰਦਾ ਕਿ ਆਪਣਾ ਦਿਲ ਕੀ ਚਾਹੁੰਦਾ ਵਾ। ਬਹੁਤ ਸਾਰੇ ਡਾਕਟਰਸ ਪੰਜਾਬ ਤੋਂ ਵੀ ਆਏ, ਦਿੱਲੀ ਤੋਂ ਵੀ ਆਏ, ਬੜੀਆਂ ਹੋਰ ਜਗ੍ਹਾ ਤੋਂ ਵੀ ਆਏ ਡਾਕਟਰ ਸਾਹਿਬ ਦੇ ਨਾਲ। ਬਾਹਰ ਅਮਰੀਕਾ ਤੋਂ ਵੀ ਡਾਕਟਰਸ ਆਏ, ਕੈਨੇਡਾ ਤੋਂ ਵੀ ਆਏ। ਪਰ ਜਿਸ ਤਰ੍ਹਾਂ ਉਹਨਾਂ ਨੂੰ ਦੇਖ ਕੇ, ਡਾਕਟਰ ਸਾਹਿਬ ਦੀ ਸੇਵਾ ਨੂੰ ਦੇਖ ਕੇ ਸਾਨੂੰ ਵੀ ਇਹ ਲੱਗਿਆ ਕਿ ਨਹੀਂ, ਕਿਤੇ ਨਾ ਕਿਤੇ ਸਾਨੂੰ ਵੀ ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਕਿਉਂਕਿ ਜੇਕਰ ਉਹ ਅੱਜ ਬੈਠੇ ਆ, ਲੜ ਰਹੇ ਆ, ਤਾਂ ਕਿਹਦੇ ਲਈ ਲੜੇ ਆ? ਸਾਡੇ ਲਈ। ਸ਼ਾਇਦ ਉਹਨਾਂ ਦੀ ਉਮਰ 10 ਸਾਲ ਹੈ, 15 ਸਾਲ ਹੈ ਜਾਂ 20 ਸਾਲ ਹੈ। ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਉਹਨਾਂ ਦੀ ਸਟੇਜ 'ਤੇ ਆਉਣਾ ਵਾ। ਜੇ ਅੱਜ ਆਪਾਂ ਕੋਈ ਸਿਧਾਂਤ ਸਿੱਖਾਂਗੇ ਤਾਂ ਉਹਨਾਂ ਤੋਂ ਬਹੁਤ ਕੁਝ, 1 ਸਾਲ ਦੇ ਵਿੱਚ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ ਵਾ। ਜੇ ਉਹ ਜਦੋਂ ਚੀਜ਼ਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਦੇ ਹਾਂ ਤਾਂ ਸਾਨੂੰ ਜ਼ਿੰਦਗੀ ਜਿਉਣ ਦਾ ਇੱਕ ਵੱਖਰਾ ਹੀ ਤਰੀਕਾ ਮਿਲਦਾ ਵਾ ਉਹ ਚੀਜ਼ ਦੇ ਵਿੱਚ। ਫਿਰ ਡਾਕਟਰ ਸਾਹਿਬ ਦਾ ਇੱਕ ਜਿਹੜਾ ਮੇਨ ਮੋਟਿਵ ਹੈ ਕਿ ਇਨਸਾਨ ਨੂੰ ਇਨਸਾਨ ਸਮਝਣਾ, ਨਾ ਕਿ ਕੋਈ ਤਕੜਾ ਇਨਸਾਨ ਆਪਾਂ ਉਹਦੀ ਜ਼ਿਆਦਾ ਰਿਸਪੈਕਟ ਕਰੀਏ। ਜਿਹੜਾ ਮਾੜਾ ਵਾ, ਯਾਰ ਇਹ ਮਾੜਾ ਵਾ, ਆਪਾਂ ਇਹਨੂੰ ਬੁਲਾਉਣਾ ਨਹੀਂ ਆ, ਰਿਸਪੈਕਟ ਨਹੀਂ ਕਰਨੀ। ਨਾ, ਇਨਸਾਨੀਅਤ। ਹੁਣ ਅਸੀਂ ਇੱਥੇ ਮੈਡੀਕਲ ਹੁੰਦੇ ਸੀ, ਸਾਡੇ ਕੋਲ ਚਾਹੇ ਕੋਈ ਲੋਕਲ ਬੰਦਾ ਵੀ ਆਉਂਦਾ ਸੀ ਤੇ ਅਸੀਂ ਉਹਨੂੰ ਉਨੀ ਹੀ ਰਿਸਪੈਕਟ ਦਿੰਦੇ ਸੀ ਕਿ ਜਿੰਨੀ ਕਿਸਾਨਾਂ ਨੂੰ, ਐਜ਼ ਅ ਹਿਊਮੈਨਿਟੀ। ਕਿਉਂਕਿ ਇਨਸਾਨ ਉਹ ਵੀ ਆ, ਬਿਮਾਰ ਉਹ ਵੀ ਹੋ ਸਕਦੇ ਆ, ਪਰ ਆਪਾਂ ਹਰ ਇੱਕ ਬੰਦੇ ਨੂੰ ਇਕੁਅਲ ਰੱਖਿਆ ਵਾ ਅਤੇ ਇਕੁਐਲਿਟੀ ਸਿੱਖੀ ਹੈ ਇੱਥੋਂ ਡਾਕਟਰ ਸਵੈਮਾਨ ਸਿੰਘ ਤੋਂ। ਅਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਚੀਜ਼ਾਂ ਅਸੀਂ ਸਿੱਖੀਆਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਇੰਪਲੀਮੈਂਟ ਜ਼ਰੂਰ ਕਰੀਏ ਅਤੇ ਆਪਣੀ ਜ਼ਿੰਦਗੀ ਨੂੰ ਸੁਨਹਿਰਾ ਬਣਾਈਏ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਸ਼ੇਕ ਕਟਾਰੀਆ ਹੈ। ਮੈਂ ਜਲੰਧਰ ਤੋਂ ਆਇਆ ਹਾਂ ਅਤੇ ਇੱਥੇ ਆਏ ਮੈਨੂੰ ਥੋੜ੍ਹਾ ਹੀ ਟਾਈਮ ਹੋਇਆ, ਬਟ ਥੋੜ੍ਹੇ ਟਾਈਮ 'ਚ ਹੀ ਇੱਦਾਂ ਲੱਗਦਾ ਹੈ ਕਿ ਇੱਥੇ ਕਾਫੀ ਟਾਈਮ ਹੋ ਗਿਆ ਆਏ ਹੋਏ। ਅਤੇ ਕਿਉਂਕਿ ਇੱਥੇ ਜਦੋਂ ਮੈਂ ਆਇਆ ਸੀਗਾ ਲੋਕਾਂ ਨੇ ਕਾਫੀ ਇੱਥੇ ਦੁੱਖ ਦੇਖੇ, ਪਰ ਫਿਰ ਵੀ ਇੱਥੇ ਇੰਨੀ ਰੌਣਕ ਹੁੰਦੀ ਹੈ ਕਿ ਪਹਿਲੇ ਦਿਨ ਹੀ ਬੰਦੇ ਦਾ ਇੱਥੇ ਦਿਲ ਲੱਗ ਜਾਂਦਾ ਹੈ। ਬਾਕੀ ਮੈਂ ਆਪਣੀ ਮੈਡੀਕਲ ਟੀਮ ਤੋਂ ਬਹੁਤ ਕੁਝ ਸਿੱਖਿਆ, ਡਾਕਟਰ ਸਵਾਈਮਾਨ ਤੋਂ ਬਹੁਤ ਕੁਝ ਸਿੱਖਿਆ, ਅਤੇ ਜੋ ਵੀ ਮੈਂ ਇੱਥੇ ਸਿੱਖਿਆ ਹੈ ਉਹ ਕੋਸ਼ਿਸ਼ ਕਰਾਂਗਾ ਕਿ ਅੱਗੇ ਜਾ ਕੇ ਉਹੀ ਸੇਵਾ ਭਾਵ ਨਾਲ ਬਾਕੀਆਂ ਦੀ ਸੇਵਾ ਕਰਾਂ। ਅਤੇ ਮੋਰਚਾ ਜਿੱਤਣ ਦੀਆਂ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਤੋਂ। ਇਸ ਮੋਰਚੇ 'ਚ ਆਉਣ 'ਚ ਕਈ ਕਾਰਨ ਸੀਗੇ, ਜਿਵੇਂ ਕਿ ਮੇਰੇ ਪਿਤਾ ਜੀ ਨੇ ਪੰਜਾਬੀ ਸੂਬਾ ਮੋਰਚਾ ਜਿਹੜਾ ਹੋਇਆ ਸੀਗਾ, ਮੇਰੇ ਪਿਤਾ ਜੀ, ਦਾਦੀ ਜੀ, ਦਾਦਾ ਜੀ, ਇੱਥੋਂ ਤੱਕ ਕਿ ਮੇਰੇ ਛੋਟੇ ਚਾਚਾ ਜੀ ਅਤੇ ਸਾਡੇ ਪਰਿਵਾਰ ਦੇ 5 ਜੀ ਪੰਜਾਬੀ ਸੂਬੇ ਵਿੱਚ ਜੇਲ੍ਹਾਂ ਵਿੱਚ ਸੀਗੇ। ਅਤੇ ਹਜੇ ਵੀ ਤੱਕ ਸਾਨੂੰ ਬਹੁਤ ਮਾਣ ਹੁੰਦਾ ਕਿ ਹਾਂ ਸਾਡੇ ਜਿਹੜੇ ਬਜ਼ੁਰਗ ਆ ਮੋਰਚਿਆਂ ਵਿੱਚ ਸ਼ਾਮਿਲ ਹੋਏ। ਅਤੇ ਮੈਂ ਇਸ ਕਰਕੇ ਆਇਆ ਸੀਗਾ ਕਿ ਹਾਂ ਕੱਲ੍ਹ ਨੂੰ ਜਦੋਂ ਇੱਕ ਇਤਿਹਾਸ ਰਚਿਆ ਜਾਣਾ ਆ ਅਤੇ ਮੇਰੇ ਬੱਚੇ ਵੀ ਕਹੋਗੇ ਕਿ ਹਾਂ ਬਈ ਸਾਡਾ ਪਿਓ ਜਾਂ ਸਾਡਾ ਤਾਇਆ ਚਾਚਾ ਜੋ ਵੀ ਆ ਕਿ ਉਹ ਵੀ ਮੋਰਚੇ 'ਚ ਸ਼ਾਮਿਲ ਹੋਇਆ ਸੀਗਾ। ਅਤੇ ਬਾਕੀ ਇੱਥੇ ਆ ਕੇ ਇੱਕ ਪਰਿਵਾਰ ਵਾਂਗ ਆਪਾਂ ਬਣ ਗਏ ਹਾਂ। ਤਾਂ ਹੁਣ ਅੱਜ ਥੋੜ੍ਹਾ ਜਿਹਾ ਅਜੀਬ ਜਿਹਾ ਹੋ ਰਿਹਾ ਕਿਉਂਕਿ ਅੱਜ ਸਭ ਨੇ ਵਿਛੜਨਾ ਆ। ਪਤਾ ਨਹੀਂ ਹੁਣ ਕੁਛ ਅੰਦਰੋਂ ਆ ਨਹੀਂ ਰਿਹਾ ਕਿ ਹੁਣ ਮੈਂ ਕੀ ਉਹਨਾਂ ਲਈ ਕਹਾਂ। ਬਸ ਇੰਨਾ ਕਹਾਂ ਕਿ ਹਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇੱਕ ਗੱਲ ਹਮੇਸ਼ਾ ਸੁਣਦੇ ਹਾਂ ਕਿ ਜਿਹੜਾ ਹੈਵਨ ਜਾਂ ਜਿਹੜਾ ਨਰਕ ਕਹਿ ਦਿੰਦੇ ਆ ਉਹ ਧਰਤੀ 'ਤੇ ਹੀ ਹੁੰਦਾ ਆ। ਅਤੇ ਸ਼ਾਇਦ ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਸਵਰਗ ਹੈਗਾ ਆ ਉਹ ਇੱਥੇ ਪਿੰਡ ਕੈਲੀਫੋਰਨੀਆ ਦੇ ਵਿੱਚ ਜਾਂ ਇਸ ਕਿਸਾਨ ਅੰਦੋਲਨ ਦੇ ਵਿੱਚ ਦੇਖ ਚੁੱਕਿਆ। ਅਤੇ ਇਹ ਮੇਰੀ ਜ਼ਿੰਦਗੀ ਦੇ ਲਈ ਇੱਕ ਬਹੁਤ ਬਿਊਟੀਫੁਲ ਮੂਮੈਂਟ ਆ, ਜਿਹੜਾ ਸ਼ਾਇਦ ਇੱਕ ਲੈਸਨ ਆ ਮੇਰੀ ਲਾਈਫ ਦਾ। ਇੱਥੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਸਿੱਖ ਕੇ ਚੱਲੇ ਆ। ਅਤੇ ਹੁਣ ਇੱਕ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਆਪਾਂ ਜਿਹੜੇ ਹੁਣ ਘਰ ਪਹੁੰਚ ਗਏ ਹਾਂ, ਆਪਾਂ ਆਪਣੇ ਆਪ ਨੂੰ ਇੰਟਰੋਸਪੈਕਟ ਕਰੀਏ, ਆਪਣੇ ਆਪ 'ਚ ਇੱਕ ਗੱਲ ਸੋਚੀਏ ਕਿ ਇਹਦੇ 'ਚ ਕੁਛ ਲਾਈਨਾਂ ਨੇ ਜਿਹੜੀਆਂ ਕਿ ਮੈਂ ਬੋਲਣਾ ਚਾਹਾਂਗਾ। ਇੱਦਾਂ ਆ ਕਿ ਕੀ ਤੂੰ ਆਪਣੇ ਬੱਚਿਆਂ ਨੂੰ ਪੜ੍ਹਾਵੇਂਗਾ, ਕੀ ਤੂੰ ਆਪਣੇ ਬੱਚਿਆਂ ਨੂੰ ਸਿਖਾਵੇਂਗਾ, ਕੀ ਤੂੰ ਆਪਣੇ ਬੱਚਿਆਂ ਨੂੰ ਸਿਖਾਵੇਂਗਾ, ਕੀ ਤੂੰ ਇਨਕਲਾਬ ਦਾ ਇੱਕ ਬੀਜ ਇੱਥੋਂ ਲੈ ਕੇ ਜਾਵੇਂਗਾ, ਕੀ ਤੂੰ ਇਹ ਇਨਕਲਾਬੀ ਬੀਜ ਆਪਣੇ ਬੱਚਿਆਂ ਤੋਂ ਬਿਜਵਾਵੇਂਗਾ, ਕੀ ਤੇਰਾ ਈਮਾਨ ਵਿਕ ਤੇ ਨਹੀਂ ਜਾਵੇਗਾ, ਕੀ ਤੂੰ ਦੇਸ਼ ਦਾ ਗੱਦਾਰ ਤੇ ਨਹੀਂ ਕਹਿਲਾਵੇਂਗਾ। ਲੋਈ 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 ਯਾਦਾਂ ਦਿਲੀ ਦੀਆਂ, ਚੇਤੇ ਕਰ ਕਰ ਰੋਈ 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 ਯਾਦਾਂ ਦਿਲੀ ਦੀਆਂ। ਕਾਰੇ ਪਾ ਕੇ ਪੱਖੀਆਂ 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 ਯਾਦਾਂ ਦਿਲੀ ਦੀਆਂ, ਸਾਮ ਸਾਮ ਕੇ ਰੱਖੀਆਂ ਯਾਦਾਂ ਦਿਲੀ ਦੀਆਂ, ਸਾਮ ਸਾਮ ਕੇ ਰੱਖੀਆਂ ਯਾਦਾਂ ਦਿਲੀ ਦੀਆਂ, ਸਾਮ ਸਾਮ ਕੇ ਰੱਖੀਆਂ ਯਾਦਾਂ ਦਿਲੀ ਦੀਆਂ।
ਸਾਡੇ ਡਾਕਟਰ ਬਾਰੀ ਬਾਰਸੀ ਖੱਟਣ ਗਿਆ ਸੀ, ਬਾਰੀ ਬਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਦਾ ਸਾਡੇ ਡਾਕਟਰ ਦੀ ਰੀਸ ਕੋਈ ਨਾ ਕਰਦਾ, ਸਾਡੇ ਡਾਕਟਰ ਦੀ ਰੀਸ ਕੋਈ ਨਾ ਕਰਦਾ, ਸਾਡੇ ਡਾਕਟਰ ਦੀ ਰੀਸ ਕੋਈ ਨਾ ਕਰਦਾ, ਸਾਡੇ ਡਾਕਟਰ ਦੀ। ਸਾਡੇ ਡਾਕਟਰ ਨੂੰ ਨਿਉਣਾ ਹੋਣ ਸਲਾਮਾਂ, ਸਾਡੇ ਡਾਕਟਰ ਨੂੰ ਨਿਉਣਾ ਹੋਣ ਸਲਾਮਾਂ, ਸਾਡੇ ਡਾਕਟਰ ਨੂੰ। ਸਾਡਾ ਡਾਕਟਰ ਨੀ ਵਿੱਚ ਇੰਡੀਆ ਦੇ ਆਇਆ, ਸਾਡਾ ਡਾਕਟਰ ਨੀ ਵਿੱਚ ਦਿੱਲੀਆ ਦੇ ਆਇਆ, ਸਾਡਾ ਡਾਕਟਰ ਨੀ ਦੁੱਖਾਂ ਦਾ ਮਸੀਹਾ ਬਣਿਆ, ਸਾਡਾ ਡਾਕਟਰ ਨੀ ਦੁੱਖ ਦਾ ਮਸੀਹਾ ਬਣਿਆ, ਸਾਡਾ ਡਾਕਟਰ ਨੀ ਦੁੱਖ ਦਾ ਮਸੀਹਾ ਬਣਿਆ, ਸਾਡਾ ਡਾਕਟਰ ਨੀ ਬੱਲੇ ਬੱਲੇ ਕਰਾਤੀ ਨੀ ਸਾਡੇ ਡਾਕਟਰ ਨੇ, ਬੱਲੇ ਬੱਲੇ ਕਰਾਤੀ ਨੀ ਸਾਡੇ ਡਾਕਟਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's definitely been a long fight. I mean, this farmers' protest, or what? I'm not even sure how it got to be known as farmers' protest, when it's clearly the 3 laws would have probably created more corruption and were just bad for the overall system of the country, and wouldn't just affect the farmers; it would have affected people at every level. I think it was, set to be a farmers' protest because the farmers, and the laborers were the first one to the fight, But if you were to look at the protest, from the first day, it wasn't just farmers. We had literally lawyers, we had doctors, we had engineers, we had PhD people, we had students from colleges and middle school. I mean, I had kids as young as literally 3-4 years old who were part of this protest who had nothing to do with farming. People from cities, people from all around the world, people from different cultures, different backgrounds. I mean, Rihanna even stepped up and basically kind of stood up for the farmers. Different parliaments all over the world kind of said that they kind of agreed with the farmers. So I think, I'm not sure how it got to be the farmers' protest, but it literally was a protest that was fought by the country against what was some laws that didn't make sense. So I think when the whole country comes together, regardless of religion, caste, I mean, this was probably the first time after the fight of independence that you had people of all castes and religion literally come together as brothers and sisters, and they said that they can't be separated and that they will fight. So I think it was an exciting time for the country. Yeah, we were fighting. Yeah, we had literally 2 deaths a day. And yes, there was a lot of bloodshed and, water cannons hitting people and, tear gas hitting people on their faces. Literally human rights violation after human rights violation. I mean, we saw a lot. We definitely saw a lot of pain. We saw a lot of suffering. People, sleeping on the roads, mice even entering my hair. We saw a lot. But when I sit down and say, what did we lose and what did we gain? Yeah, we lost people and we had a lot of suffering. But what we gained is unity. Unity in the country. Something that we had lost after independence. Because of the, social political system, the politics that were brought in and, basically that focused on, separating people. Divide and rule. Maybe something that we said the British were doing, but that was the policy even our own people were kind of using to divide and kill and to, kind of rule the country. It was, this was needed. I think this was needed to bring back or bring together these people. So yeah, we lost a lot, but what we gained was people's unity. Unity amongst people. Country that was divided, again, coming together. I feel that was the biggest gain out of this protest. Yeah, we repealed the 3 laws, but so what? The country still stands where it stood before the 3 laws. Farmer suicides are all-time high. There still are. The GDP is kind of dipping. It's the rupee is losing against the dollar. Everybody in the country wants to go to Canada or America or UK. Nobody wants to stay in India. They don't see a future. Corruption has kind of taken over the country big time.
The biggest things that matter to the ruling class, or I'd say the political class, is dividing people amongst religions. So we're still at the same spot. Pollution is all-time high. Literally, people are breathing in cancer and they're drinking cancer. So we haven't gained anything except that the 3 laws are out. But remember, there's still the same people rule the country. The people who had brought in the 3 laws are still ruling. So there's a chance they'll come and then bring back the 3 laws in a different way, a different nature. Yeah, we might have created a pressure group, but I think there needs to be a lot more work that needs to be done. There needs to be planning, a proper planning. What we have gained out of this is motivation for people to fight where they see wrong, to fight together, and always know that if you feel that your fight is just, that you should fight, that you should stand up. And I think one thing we have kind of also noticed is that how the country came together and we won. I think where you see crime, wherever you see something wrong, people should come together, even if it's not you who's being affected, even if it's somebody else. I think people need to sense something is wrong and they should come together. I think if we started stepping up for one another, what you'll see is your life becomes better. So I think, what I've gained out of this is unity. I've gained strength to fight for other people when I see something wrong, and urge to connect people and tell people like, hey, you should stand up and never say no. Never think that you're going against a power. Everything can be defeated if your cause is just. So I think I consider this a very successful protest only if we were to go on to this path. I think, one thing I keep telling people in Punjab, especially Punjab and the Punjabi youth, is that you cannot leave the protest in Delhi. You must take this protest back to wherever you go. You must take this protest back to your homes. You must remember this unity that you created. You must remember that you forgot caste here. You cannot separate Brahmin and Dalit and everything that you do. There cannot be anything as untouchability in our country if you want growth and if you want to rise. So we have gained a lot, we have lost some, but I think what we have is a roadmap. We have a roadmap for the future, and we should keep working hard. We're cleaning up now. Well, we're finished cleaning up here. It's been literally days of hard work. But what we wanted to do was we didn't want to leave the protest site without cleaning up. And I think that should be the motivation for everybody in the country. You cannot expect other people to do your work. You have to do your work. And you have to clean up after yourself. If you think the way out of this mess that your country's in is moving to another country and thinking that somebody else will clean your home, it won't happen. The way you have made a mess here, you will make a mess somewhere else. It's these little habits in your life that make a big difference. Making sure you clean up after yourself. Making sure you go till the end. You fight the battle that you signed up for. I think those are habits that you have to keep training yourself. When everybody has left the battlefield, you have to be, what, I said that. Or I had one time made a, promise that I will do that, and make sure you do that. So I think that's why we stood back. We made a promise, and we delivered. We won. We won the battle. We cleaned up, and now it's time to go home. So celebrate with the family, and I hope you're celebrating with your family, and I hope to get back to my family as soon as possible. Thank you. मैं ਤੁਹਾਨੂੰ ਆਪਣੀ ਟੀਮ ਨਾਲ ਥੋੜਾ ਜਿਹਾ ਇੰਟਰੋਡਿਊਸ ਕਰਾਉਣਾ ਹੈ। ਡਾਕਟਰ ਹਰਮਨ ਨੇ ਕੁਰੂਕਸ਼ੇਤਰ ਤੋਂ ਡਾਕਟਰ ਹਰਮਨ ਇਹ ਸਾਡੇ ਕੋਲ ਇਹਨਾਂ ਨੂੰ ਜਦੋਂ ਵੀ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਡਾਕਟਰਾਂ ਦੀ ਲੋੜ ਆ ਜਾਂ ਫਿਰ ਸਟਾਫ ਥੋੜਾ ਘੱਟ ਆ ਜਾਂ ਫਿਰ ਲੋਕ ਵਧੇ ਆ ਤੇ 1 ਘੰਟੇ ਡੇਢ ਦੇ ਵਿੱਚ ਕਾਲ ਕਰੀਦੀ ਆ ਤੇ ਘੰਟੇ ਡੇਢ ਵਿੱਚ ਇੱਥੇ ਭੱਜਾ ਆਉਂਦਾ ਵਾ ਹਰ ਵਾਰੀ। ਡਾਕਟਰ ਅਭਿਸ਼ੇਕ ਨੇ ਜਲੰਧਰ ਤੋਂ ਨੇ ਪੜ੍ਹਦੇ ਅੰਮ੍ਰਿਤਸਰ ਨੇ ਤੇ ਇਹਨਾਂ ਦਾ ਵੀ ਬਹੁਤ ਯੋਗਦਾਨ ਹੈ ਇੱਥੇ ਬਹੁਤ ਹੈਲਪ ਕਰਦੇ ਆ ਕਲੀਨਿਕ ਦੇ ਵਿੱਚ। ਡਾਕਟਰ ਮਿੱਠੂ ਨੇ ਸਾਡੇ ਇਹ ਹੈ ਤੇ ਅੰਕਲ ਮਿੱਠੂ ਨੇ ਪਰ ਇਹਨਾਂ ਨੂੰ ਡਾਕਟਰ ਮਿੱਠੂ ਹੀ ਕਹਿਣ ਲੱਗ ਪਏ ਸਾਡੇ ਨਾਲ ਰਹਿ ਕੇ ਇੱਥੇ ਸਿੱਖ ਗਏ ਵੀ ਦਵਾਈਆਂ ਦੇਣੀਆਂ ਤੇ ਪਤਾ ਨਹੀਂ ਪਰ ਪੇਸ਼ੈਂਟ ਮੈਨੇਜ ਕਰਨੇ ਸਿੱਖ ਗਏ ਆ। ਇਹ ਪੇਸ਼ੈਂਟ ਦਾ ਅੰਦਰ ਆਉਣਾ ਬਾਹਰ ਜਾਣਾ ਉਹਨਾਂ ਨੂੰ ਬਿਠਾਉਣਾ ਉਹਨਾਂ ਨੂੰ ਲਾਈਨ ਵਾਈਜ਼ ਉਹਨਾਂ ਨੂੰ ਸਾਰਾ ਮੈਨੇਜ ਕਰਨਾ ਕਲੀਨਿਕ ਖੋਲ੍ਹਣਾ ਬੰਦ ਕਰਨਾ ਸਾਰਾ ਸਾਫ ਸਫਾਈ ਕਰਵਾਉਣੀ ਟਾਈਮ ਸਿਰ
ਸਭ ਕੁਝ ਇਹ ਕਰਦੇ ਆ। ਸਾਡੇ ਡਾਕਟਰੀ ਤੋਂ ਸਵਾਦ ਜੋ ਕੁਝ ਵੀ ਆ ਸਭ ਕੁਝ ਇਹ ਕਰਦੇ ਆ। ਅਨਮੋਲ ਆ ਬਾਈ ਛੋਟੂ, ਇਹ ਡਾਕਟਰ ਬਣਨਾ ਚਾਹੁੰਦਾ ਆ ਤੇ ਇਹ ਛੋਟਾ ਵਾ ਅਜੇ 12th ਦੇ ਇਹਨੇ ਐਗਜ਼ਾਮ ਦਿੱਤੇ ਆ। ਐਗਜ਼ਾਮ ਦੇਣ ਹੀ ਗਿਆ ਸੀ, ਬਾਕੀ ਸਾਰਾ ਟਾਈਮ ਇੱਥੇ ਹੀ ਰਹਿੰਦਾ ਵਾ ਤੇ ਇਹ ਜਿੰਨਾ ਇਹਨੂੰ ਟਾਈਮ ਮਿਲਦਾ ਹੈ ਕਲੀਨਿਕ ਦੇ ਵਿੱਚ ਸਾਡੇ ਨਾਲ ਸਪੈਂਡ ਕਰਦਾ ਆ। ਸਾਰੀਆਂ ਦਵਾਈਆਂ ਲੇਬਲ ਕਰਨੀਆਂ, ਜੋ ਨਵੀਂ ਮੈਡੀਕੇਸ਼ਨ ਆਈ ਉਹਨੂੰ ਵੇਖਣਾ, ਜੋ ਪੁਰਾਣੀ ਐਕਸਪਾਇਰ ਹੋ ਚੱਲੀ ਆ ਉਹਨੂੰ ਕੱਢਣਾ, ਸਾਰਾ ਕੁਝ ਇਹ ਦੇਖਦਾ ਆ। ਇਹ ਸਾਡੇ ਮਾਮਾ ਜੀ ਆ ਤੇ ਇਹ ਆਰਟਿਸਟ ਨੇ। ਇਹਨਾਂ ਨੇ ਟੀਕਰੀ ਦੇ ਆਲੇ ਦੁਆਲੇ ਕਾਫੀ ਵਧੀਆ ਵਧੀਆ ਪੀਸ ਜਿਵੇਂ ਪੇਂਟ ਕੀਤੇ ਆ। ਕਈ ਇਹਨਾਂ ਨੇ ਜਿਵੇਂ ਫਾਲਤੂ ਪਏ ਦਰਖਤ ਦੇ ਲੌਗ ਨੂੰ ਹੀ ਇੰਨਾ ਸੋਹਣਾ ਬਣਾ ਦਿੰਦੇ ਆ, ਕੋਈ ਹਿਸਾਬ ਵੀ ਨਹੀਂ। ਇਹੋ ਜਿਹੀਆਂ ਬਹੁਤ ਐਗਜ਼ਾਮਪਲਸ ਆ, ਸ਼ਾਇਦ ਤੁਸੀਂ ਦੇਖੀਆਂ ਹੋਣਗੀਆਂ ਇੱਥੇ ਆਲੇ ਦੁਆਲੇ। ਸਾਡੇ ਨਵੇਂ ਬੱਸ ਅੱਡੇ ਦੇ ਵਿੱਚ ਵੀ ਇਹੋ ਜਿਹੇ ਬਹੁਤ ਪੀਸਿਸ ਇਹਨਾਂ ਨੇ ਬਣਾਏ। ਤੇ ਆਹ ਬਾਬਾ ਜੀ ਨੇ ਲਾਗੇ ਲੰਗਰ ਤੋਂ, ਇਹ ਦਿਨ ਰਾਤ ਸਾਨੂੰ ਅੱਗੇ ਹੋ ਰਹੇ ਬਾਬਾ ਜੀ, ਇਹ ਸਾਡੇ ਲੰਗਰ ਤੋਂ ਨੇ ਲਾਗੇ, ਇਹ ਸਾਨੂੰ ਚਾਹ ਚੂ ਜਾਂ ਫਿਰ ਲੰਗਰ ਦੀ ਸੇਵਾ, ਤੇ ਇਹ ਬਹੁਤ ਸਾਡੀ ਸੇਵਾ ਕਰਦੇ ਆ ਦਿਨ ਰਾਤ। ਜਿਵੇਂ 2-3 ਟਾਈਮ ਦਿਨ ਵਿੱਚ ਇਹਨਾਂ ਨੇ ਆਉਣਾ, ਸਾਡੇ ਕਹੇ ਬਿਨਾਂ ਹੀ ਸਾਨੂੰ ਆ ਕੇ ਚਾਹ ਪੁੱਛਣੀ ਕਿ ਤੁਸੀਂ ਕਾਫੀ ਟਾਈਮ ਤੋਂ ਮਿਹਨਤ ਕਰ ਰਹੇ ਹੋ, ਥੱਕੇ ਹੋਣੇ ਹੋ, ਤੇ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਇਹ ਡਾਕਟਰ ਸੁਮੀਤ ਨੇ, ਇਹ ਡੈਂਟਿਸਟ ਨੇ। ਲਗਭਗ ਸਾਡੇ ਪਿਛਲੇ 2-3 ਮਹੀਨਿਆਂ ਤੋਂ ਜਿੰਨੇ ਵੀ ਦੰਦਾਂ ਦੇ ਮਰੀਜ਼ ਆ ਰਹੇ ਨੇ ਡਾਕਟਰ ਸੁਮੀਤ ਵੇਖਦੇ ਨੇ। ਇਹਨਾਂ ਦੇ ਨਾਲ ਇਹਨਾਂ ਦਾ ਇੱਕ ਫਰੈਂਡ ਹੁੰਦਾ ਜਸਨੂਰ, ਉਹ ਵੀ ਇੱਥੇ ਆਉਂਦਾ ਰਹਿੰਦਾ ਵਾ ਲਗਭਗ ਕਾਫੀ ਟਾਈਮ। ਸਾਡੇ ਕੋਲ ਇੱਧਰ ਡੈਂਟਲ ਚੇਅਰ ਸੀ, ਹੁਣ ਤਾਂ ਅਸੀਂ ਉਹ ਵਾਪਸ ਭੇਜ ਦਿੱਤੀ ਆ। ਤੇ ਪਰ ਸਾਰਾ ਸਾਲ ਉੱਥੇ ਇਹਨਾਂ ਨੇ ਟੂਥ ਐਕਸਟ੍ਰੈਕਸ਼ਨਸ ਤੇ ਮਾਈਨਰ ਸਰਜਰੀਜ਼ ਬਹੁਤ ਮਤਲਬ A to Z ਫੁੱਲ ਪ੍ਰੋਪਰਲੀ ਚਲਾਉਂਦੇ ਰਹੇ ਆਪਣਾ ਡੈਂਟਲ ਕਲੀਨਿਕ। ਇਹ ਬਾਈ ਸੁਨੀਲ ਆ, ਇਹ ਇੱਕ ਨਰਸ ਆ ਤੇ ਇਹ ਸਾਰਾ ਕੰਮ ਇੱਥੇ ਸਾਂਭਦਾ ਆ। ਇਹ ਤੇ ਇੱਕ ਸਾਡੇ ਨਾਲ ਗੁਰਪ੍ਰੀਤ ਦਾ ਮੁੰਡਾ, ਸਾਰਾ ਜਿੰਨੇ ਵੀ ਸਟਿਚਿਸ ਕਰਨੇ, ਡਰੈਸਿੰਗਸ ਕਰਨੀਆਂ, ਜਾਂ ਜਦੋਂ ਅਸੀਂ ਕੋਈ ਡਾਕਟਰ ਇੱਥੇ ਨਹੀਂ ਹੁੰਦਾ, ਮੰਨ ਲਓ ਉੱਪਰ ਗਏ ਆ ਕਿਤੇ ਗਏ ਆ, ਸਾਰਾ ਪਿੱਛੋਂ ਇਹਨਾਂ ਨੇ ਸਾਂਭਣਾ ਆ। ਸਾਰਾ ਕੁਝ ਮੈਨੇਜ ਕਰਦੇ ਰਾਤ